ਤੁਸੀਂ ਦੇਖੋ ਕਿ ਜਿੱਥੇ ਲੋਕੀ ਬੜੇ ਖੁਸ਼ ਸੀਗੇ ਕਿ ਮਾਰਕੀਟ ਥੱਲੇ ਜਾਣ ਲੱਗੀ ਆ, ਕੀਮਤਾਂ ਘਟਣ ਗਈਆਂ, ਦੇ ਵਰ ਹੈਪੀ ਫੋਰ ਦਾ ਬਾਇਰਸ ਐਂਡ ਦੇ ਵਰ ਯੂ ਨੋ ਕਾਈਂਡ ਆਫ ਟੌਂਟਿੰਗ ਦਾ ਸੈਲਰਸ ਕਿ ਭਾਈ ਬੜੀਆਂ ਮੌਜਾਂ ਕਰ ਲਈਆਂ, ਹੁਣ ਥੱਲੇ ਡਿੱਗਣਾ ਪੈਣਾ। ਪਰ ਹਕੀਕਤ ਕੀ ਹੋਈ? ਹਕੀਕਤ ਇਹ ਹੋਈ ਕਿ ਭਾਵੇਂ ਉਹ ਕੀਮਤਾਂ ਡਿੱਗ ਵੀ ਗਈਆਂ, ਉਹਦੇ ਬਾਵਜੂਦ ਵੀ ਲੋਕੀ ਮਕਾਨ ਬਾਏ ਨਹੀਂ ਕਰ ਸਕੇ, ਕਿਉਂਕਿ ਇੱਕ ਤਾਂ ਰੇਟ ਵਧੇ, ਦੂਸਰਾ ਆਫਿਸ ਆਫ ਸੁਪਰੀਟੈਂਡੈਂਟ ਆਫ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਜਿਹੜੀ ਕਿ ਵਾਚ ਡੌਗ ਆ, ਡਾਇਰੈਕਸ਼ਨ ਇਸ਼ੂ ਕਰਦੇ ਆ ਬੈਂਕਾਂ ਸਾਰੇ, ਜਿਹੜੇ ਫੈਡਰਲ ਬੈਂਕਸ ਹੈਗੇ ਆ, ਉਹਨਾਂ ਨੇ ਸਟ੍ਰੈਸ ਟੈਸਟ ਨੂੰ ਚੇਂਜ ਨਹੀਂ ਕੀਤਾ। ਸਾਨੂੰ ਸਾਰਿਆਂ ਨੂੰ ਉਮੀਦ ਸੀ ਕਿ ਭਾਈ ਇਹ ਕਿਸੇ ਨਾ ਕਿਸੇ ਪੁਆਇੰਟ 'ਤੇ ਆ ਕੇ ਇਹ ਘਟੂਗਾ ਜ਼ਰੂਰ, ਪਰ ਇਹ ਘਟਿਆ ਨਹੀਂ ਗਾ, ਇਹ ਵੱਧਦਾ ਰਿਹਾ ਇੰਟਰਸਟ ਰੇਟ। ਅਤੇ 5-25 ਤੋਂ ਸਟ੍ਰੈਸ ਟੈਸਟ ਜਿਹੜਾ ਚੇਂਜ ਹੋ ਕੇ ਉਹ ਹੁਣ ਦੋ ਕੈਟਾਗਰੀ 'ਚ ਆ ਗਿਆ, ਇੱਕ 5.25 ਜਾਂ 200 ਬੇਸਿਸ ਪੁਆਇੰਟ ਅਬਵ ਦਾ ਕੰਟਰੈਕਟ ਰੇਟ। ਕੰਟਰੈਕਟ ਰੇਟ ਉਹ ਹੁੰਦਾ ਜੀ ਜਿਹੜਾ ਤੁਹਾਨੂੰ ਪ੍ਰੋਮਿਸ ਕੀਤਾ ਜਾਂਦਾ ਕਿ ਤੁਹਾਨੂੰ ਬੈਂਕ ਦੇਵੇਗਾ। ਹੁਣ ਕੀ ਹੋਇਆ ਕਿ 75,140 ਸੇਲਾਂ ਦਰਜ ਕੀਤੀਆਂ ਗਈਆਂ ਟੋਰੋਂਟੋ ਰੀਜਨਲ ਰੀਅਲ ਸਟੇਟ ਬੋਰਡ ਦੇ ਵੱਲੋਂ। ਹਾਲੇ ਅਸੀਂ ਜਿਹੜਾ ਇਨਫੋਰਮੇਸ਼ਨ ਸਿਸਟਮ ਹੈਗਾ ਨਾ ਕਿ ਇਨਫੋਰਮੇਸ਼ਨ ਟੈਕਨੀਕਲ ਸਿਸਟਮ ਆਫ ਓਨਟੈਰੀਓ ITSO, ਉਹਦਾ ਡਾਟਾ ਤੁਹਾਡੇ ਨਾਲ ਕੱਲ੍ਹ ਸ਼ੇਅਰ ਕਰਾਂਗੇ। ਅੱਜ ਅਸੀਂ ਜਿਹੜਾ ਡਾਟਾ ਟ੍ਰੈਪ ਦਾ ਸ਼ੇਅਰ ਕਰਾਂਗੇ ਤੁਹਾਡੇ ਨਾਲ ਕਿ 75,140 ਸੇਲਾਂ ਹੋਈਆਂ 2022 ਦੇ ਵਿੱਚ, ਇਹ 38.2% ਪਿਛਲੇ ਸਾਲ ਨਾਲੋਂ, ਦਸੰਬਰ ਨਾਲੋਂ ਇਹ ਘਟੀਆਂ ਨੇ। ਠੀਕ ਹੈ, 38.2% ਡਾਊਨ। 2021 ਦੇ ਵਿੱਚ 1,21,639 ਮਕਾਨ ਵੇਕੇ ਸਨ ਟੋਰੋਂਟੋ ਰੀਜਨਲ ਰੀਅਲ ਸਟੇਟ ਬੋਰਡ ਦੇ ਮਲਟੀਪਲ ਲਿਸਟਿੰਗ ਸਰਵਿਸ MLS ਦੇ ਜ਼ਰੀਏ। ਇਸ ਵਾਰੀ 75,140 ਮਕਾਨ ਵਿਕੇ ਆ। ਜਿਹੜੇ ਨਵੀਆਂ ਲਿਸਟਿੰਗਾਂ ਨੇ ਉਹ ਹੋਈਆਂ ਸੀਗੀਆਂ ਜੀ ਇਸ ਸਾਲ 1,52,873। ਯਕੀਨ ਮੰਨਿਓ, ਅਸੀਂ ਹਾਊਸਿੰਗ ਸਪਲਾਈ ਦੀ ਛੋਟੇ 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 ਦੀ ਗੱਲ ਕਰੀ ਜਾ ਰਹੇ ਹਾਂ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਹ ਜਿਹੜਾ ਨੰਬਰ ਆ ਦਸੰਬਰ ਦਾ, ਦਸੰਬਰ ਤੱਕ ਦਾ ਇਸ ਸਾਲ ਦਾ 1,52,873, ਇਹ ਸਿਰਫ 8.2% ਹੀ ਘੱਟ ਹੈ ਪਿਛਲੇ ਸਾਲ ਨਾਲੋਂ। ਪਿਛਲੇ ਸਾਲ ਜਿਹੜੀਆਂ ਸੇਲਾਂ ਸੀਗੀਆਂ 2021 ਦੇ ਵਿੱਚ, ਜਿਹੜੀਆਂ ਸੇਲਾਂ ਸੀਗੀਆਂ ਉਹ 1,66,600 ਸੀਗੀਆਂ। ਇਸ ਵਾਰੀ ਕਿੰਨੀਆਂ ਨੇ, ਸੋਰੀ, ਸੇਲਾਂ ਨਹੀਂ, ਜਿਹੜੀਆਂ ਨਵੀਆਂ ਲਿਸਟਿੰਗਾਂ, ਸੋਰੀ ਮਾਫ ਕਰ ਦੇਣਾ, ਨਵੀਆਂ ਲਿਸਟਿੰਗ ਜਿਹੜੀਆਂ ਮਾਰਕੀਟ 'ਚ ਵਿਕਣ ਲਈ ਆ ਇਸ ਸਾਲ 1,52,873 ਨੇ, ਪਿਛਲੇ ਸਾਲ 1,66,600 ਸੀਗੀਆਂ। ਮਤਲਬ ਇਹ ਕੋਈ 14-13 ਸਮਥਿੰਗ ਦੇ ਵਿਚਕਾਰ ਹਜ਼ਾਰ ਲਿਸਟਿੰਗਾਂ ਘਟੀਆਂ। ਸਮਝ ਲਓ ਕਿ ਅਸੀਂ ਮਹੀਨੇ ਦੀਆਂ ਕਹਿ ਲਈ ਕਿ 1,000 ਲਿਸਟਿੰਗਾਂ ਘੱਟ ਗਈਆਂ, ਪਰ ਓਵਰਆਲ ਜਿਹੜਾ ਉਹ 8.2% ਦਾ ਹੀ ਘਾਟਾ ਆਇਆ ਲਿਸਟਿੰਗਾਂ ਦੇ ਵਿੱਚ। ਜੇ ਕਹਿੰਦਾ ਹੈ ਕਿ ਜੇ ਸੀਜ਼ਨਲ ਡਾਟਾ ਦੇਖਿਆ ਜਾਵੇ ਪਿਛਲੇ ਮਹੀਨੇ ਤੋਂ ਹੁਣ ਮਹੀਨੇ ਦਾ ਮੰਥਲੀ ਡਾਟਾ, ਤਾਂ ਉਹ ਕਹਿੰਦੇ ਆ ਕਿ ਸੇਲਸ ਐਂਡ ਪ੍ਰਾਈਸ ਟ੍ਰੈਂਡ ਤਕਰੀਬਨ ਫਲੈਟ ਹੀ ਜਾ ਰਹੇ ਆ, ਉੱਪਰ ਨੀਚੇ ਨਹੀਂ ਜਾ ਰਹੇ, ਇਹ ਇਹਨਾਂ ਦੀ ਰਿਪੋਰਟ ਦੇ ਵਿੱਚ ਦਰਜ ਕੀਤਾ ਗਿਆ। ਅਤੇ ਉਹ ਕਹਿੰਦੇ ਕਿ ਜਿਹੜੇ ਹੋਮ ਸੇਲਸ ਅਤੇ ਪ੍ਰਾਈਜ਼ ਜਿਹੜੇ ਆ ਹੈੱਡਲਾਈਨ ਬਣੇ ਰਹੇ ਆ 2022 ਦੇ ਵਿੱਚ, 2022 ਦੇ ਵਿੱਚ ਵੱਡਾ ਇਸ਼ੂ ਸਪਲਾਈ ਦਾ ਰਿਹਾ, ਲੋਕ ਡਰ ਗਏ, ਡਰੇ ਵੀ ਆ। ਕੋਈ ਜਨਵਰੀ ਫਰਵਰੀ ਮਾਰਚ ਤੱਕ ਤਾਂ ਠੀਕ ਸੀਗਾ, ਅਪ੍ਰੈਲ ਔਨਵਰਡ ਜਿਹੜਾ ਡਾਊਨ ਟ੍ਰੈਂਡ ਸ਼ੁਰੂ ਹੋ ਗਿਆ, ਉਹ ਫਿਰ ਗੈਪ ਜਿਹੜਾ ਉਹ ਵੱਧਦਾ ਗਿਆ ਅਤੇ ਉਹ ਕੰਟਰੋਲ 'ਚ ਨਹੀਂ ਆਇਆ। ਸ਼ਾਇਦ ਜਿਹੜੇ ਪਹਿਲੇ 3 ਕੁ ਮਹੀਨੇ ਹੈਗੇ ਆ ਉਹਨਾਂ ਨੇ ਨਵੀਆਂ ਲਿਸਟਿੰਗਾਂ ਦੇ ਨੰਬਰ ਨੂੰ ਇੰਨਾ ਜ਼ਿਆਦਾ ਪ੍ਰਭਾਵਿਤ ਨਹੀਂ ਕੀਤਾ। 8.2% ਮੇਰੇ ਹਿਸਾਬ ਨਾਲ ਕੋਈ ਐਡਾ ਵੱਡਾ ਪਹਾੜ ਨਹੀਂ ਟੁੱਟਿਆ, ਪਰ ਕਈਆਂ ਲਈ ਹੋ ਸਕਦਾ ਕਿ ਮੈਂ ਤਾਂ ਯਾਰ ਉਹਨਾਂ 8.2% ਵਾਲੇ ਮਕਾਨਾਂ ਵਿੱਚੋਂ ਹੀ ਮਕਾਨ ਖਰੀਦਣੇ ਸੀਗੇ। ਹੁਣ ਦੂਸਰੀ ਗੱਲ ਹੈਗੀ ਹੈ ਕਿ ਜਿਹੜੇ ਆਪਣੀ ਐਵਰੇਜ ਸੈਲਿੰਗ ਪ੍ਰਾਈਜ਼ ਜਿਹੜਾ 2022 ਦਾ ਇਹ ਜਿਹੜਾ ਕੱਢਿਆ ਗਿਆ, ਉਹ ਕੱਢਿਆ ਗਿਆ ਜੀ $10,51,216 ਦਾ, $10,51,216 ਦਾ। ਪਿਛਲੇ ਸਾਲ 11,57,837 ਸੀਗਾ। ਮਤਲਬ ਕਿ ਇਹ 9.2%
एक घट गया पिछले साल नालों, ठीक है जी, पिछले साल नालों 9.2% यह घटिया अपना जरा नंबर हैगा। तो यह थोड़े कोल डेटा असी फिर दस दिए कि टोरोंटो रीजनल रियल एस्टेट बोर्ड की रिपोर्ट आ, जिहड़ियां सेलां ने 2021 दे विच 6013 विकियां सीगियां, 2022 दे विच 3117 विकियां, 48.2% दी गिरावट दर्ज कीती गई दसंबर दे महीने दे विच। दसंबर दी गल हो रही है जी, दसंबर दे विच 2021 सेलां सीगियां, इस वारी जिहड़ियां ने 2022 दे विच 3117 ने। नवीं लिस्टिंगां इस महीने कोई 4074 आईयां, ये पिछले साल नालों कोई 21.3% घट आ। जिहड़े नंबर ऑफ डेज हैगे आ वह पिछले साल 19 सीगे, हुण वह वध के 40 दे चले गए, 110% का वाधा। एक्टिव लिस्टिंग बड़ा इंपोर्टेंट क्राइटेरिया हाउसिंग दे विच जिहड़ी रिपोर्ट दे विच ओह दसदा कि एक तो इस दसंबर दे विच लिस्टिंग आईया विकन वास्ते, एक और लिस्टिंग जिहड़ियां पिछले महीनों तो चलदियां आ रही, उन्हां दोनों नूं जोड़ दिए तो बन जांदियां एक्टिव लिस्टिंग, जिहड़े कि मकान अवेलेबल ने विकन वास्ते, टोटल मकान भावें इस महीने च आए है या पिछले महीने दे सेलां दे बचे हुए मकान है, वह जिहड़े है तुहाडे वध गए है जी 169%। दसंबर दे विच पिछले साल 3231 मकान सीगे, उहदे मुकाबले हुण 8692 मकान जिहड़े आ उह विकन लई पए है। बोलो वाहिगुरू।